the frequency cannot move towards backward direction, and that is the main usage of this RFC, that is radio frequency choke. Now next is your transistor reactance modulator. The principle of every circuit is same. That means according to modulating signal we have to vary the reactance modulator capacitance, and that capacitance will vary the frequency of the tank circuit, and the correspondingly the output is attained as a frequency modulated wave. ਹੁਣ ਇਸ ਦੇ 'ਚ ਆਪਾਂ ਕੀ ਕੀਤਾ ਕਿ ਜੋ ਮੋਡੂਲੇਟਿੰਗ ਸਿਗਨਲ ਜਿਸ ਨੂੰ ਆਪਾਂ ਮੋਡੂਲੇਟ ਕਰਨਾ ਹੈ ਉਹਨੂੰ ਆਪਾਂ ਟ੍ਰਾਂਜ਼ਿਸਟਰ 1 ਦੈਟ ਇਜ਼ Q1 ਤੇ ਦਿੱਤਾ। ਹੁਣ ਇਸ ਸਰਕਿਟ ਦੇ ਵਿੱਚ ਧਿਆਨ ਨਾਲ ਦੇਖੋ, ਜਿਹੜਾ ਇਹਨਾਂ ਪੋਰਸ਼ਨ ਹੈ ਫਸਟ ਪੋਰਸ਼ਨ, ਇਹ ਆਪਣੇ ਕੋਲ ਇੱਕ ਜਸਟ ਟ੍ਰਾਂਜ਼ਿਸਟਰ ਅਪਲਾਈਡ ਸਿਗਨਲ ਹੈ, ਤੇ ਜਿਹੜਾ ਇੱਧਰਲਾ ਸੈਕਿੰਡ ਪੋਰਸ਼ਨ ਹੈ ਇਹ ਜਿਹੜਾ ਸਾਰਾ ਪੋਰਸ਼ਨ ਹੈ ਦੈਟ ਬਿਕਮਸ ਯੋਰ RC oscillator। ਇਹ ਆਪਣੇ ਕੋਲ RC oscillator ਬਣ ਰਿਹਾ and the correspondingly output is attained by this oscillator। ਹੁਣ ਮੈਂ ਕੀ ਕੀਤਾ, ਜਿਸ ਸਿਗਨਲ ਨੂੰ ਮੈਂ ਮੋਡੂਲੇਟ ਕਰਨਾ ਸੀ ਉਹਨੂੰ ਮੈਂ ਟ੍ਰਾਂਜ਼ਿਸਟਰ Q1 ਤੇ ਦਿੱਤਾ। ਉਸ ਦੇ ਨਾਲ ਕੀ ਹੋਏਗਾ, ਜੋ ਮੋਡੂਲੇਟਿੰਗ ਸਿਗਨਲ ਹੈ ਜਦੋਂ ਇਸ ਟ੍ਰਾਂਜ਼ਿਸਟਰ ਤੇ ਦੇਵਾਂਗੇ ਤਾਂ ਤੁਹਾਡੇ ਕੋਲ 1 ਤੇ 2 ਟਰਮੀਨਲਸ ਦੇ ਵਿੱਚ ਦੈਟ ਇਜ਼ ਔਨ ਐਮੀਟਰ ਐਂਡ ਕਲੈਕਟਰ the variation will occur, and that variation is the change in the capacitance। ਇੱਥੇ ਜਦੋਂ ਆਪਾਂ AF in modulating signal ਦੇ ਰਹੇ ਹਾਂ, and that modulating signal is applied to the base of transistor, and that transistor will produce an output at terminal 1 and 2 as a variable capacitance, and that variable capacitance is now applied to the oscillator। ਜੋ ਵੇਰੀਏਬਲ ਕਪੈਸਿਟੈਂਸ ਰਿਐਕਟਰ ਮੋਡੂਲੇਟਰ ਤੋਂ ਪ੍ਰੋਡਿਊਸ ਹੋ ਰਹੀ ਸੀ ਉਹ ਆਪਾਂ ਔਸੀਲੇਟਰ ਨੂੰ ਦਿੱਤੀ, ਐਂਡ ਦੈਟ ਵੇਰੀਏਬਲ ਕਪੈਸਿਟੈਂਸ ਵਿਲ change the oscillations, and the corresponding the frequency is changed in the output form। ਇੱਥੋਂ ਇਸ ਔਸੀਲੇਟਰ ਤੋਂ ਜੋ ਫ੍ਰੀਕੁਐਂਸੀ ਚੇਂਜ ਹੋਏਗੀ that is shown at the output। that means modulating signal ਦੇ accordingly ਜੋ ਆਪਣੇ ਕੋਲ frequency ਸੀ of this carrier signal is modulated, ਉਹ change ਹੋਗੀ with respect to the modulating signal which is the requirement of our modulators। now next is the frequency stabilized reactor modulator। ਜੋ ਆਪਣੇ ਪਿਛਲੇ ਮੋਡੂਲੇਟਰਸ ਪੜ੍ਹੇ ਸੀ ਉਹ ਉਹਨਾਂ ਦੀ ਫ੍ਰੀਕੁਐਂਸੀ ਸਟੇਬਲਾਈਜ਼ ਨਹੀਂ ਹੁੰਦੀ, ਉਹ ਫ੍ਰੀਕੁਐਂਸੀ ਬਾਰ-ਬਾਰ ਮੋਸਟਲੀ ਆਪਾਂ LC RC ਔਸਲੇਟਰਸ ਲਗਾਉਂਦੇ ਹਾਂ, ਤੇ ਉਹਨਾਂ ਦੀ ਜੋ ਆਊਟਪੁੱਟ ਹੁੰਦੀ ਹੈ ਦ ਫ੍ਰੀਕੁਐਂਸੀ ਦੀ ਜੋ ਆਊਟਪੁੱਟ ਹੈ ਦੈਟ ਇਜ਼ ਨਾਟ ਸਟੇਬਲਾਈਜ਼ਡ, ਤਾਂ ਆਪਾਂ ਉਹਨਾਂ ਵਿੱਚ ਕ੍ਰਿਸਟਲ ਔਸਲੇਟਰ ਨਹੀਂ ਯੂਜ਼ ਕਰ ਸਕਦੇ। ਜੇ ਆਪਾਂ ਕ੍ਰਿਸਟਲ ਔਸਲੇਟਰ ਨੂੰ ਯੂਜ਼ ਕਰਨਾ ਹੈ ਤਾਂ ਉਹ ਕ੍ਰਿਸਟਲ ਔਸਲੇਟਰ ਬਹੁਤ ਹੀ ਸਟੇਬਲਾਈਜ਼ਡ ਫ੍ਰੀਕੁਐਂਸੀ ਪ੍ਰੋਡਿਊਸ ਕਰਦਾ ਹੈ, ਤਾਂ ਉਹਦੇ ਵਿੱਚ ਵੇਰੀਏਸ਼ਨ ਕਰਨੀ ਮੁਸ਼ਕਿਲ ਹੈ। ਤਾਂ ਆਪਾਂ ਕੁਝ ਸਰਕਿਟ ਐਸੇ ਬਣਾਏ ਜਿਸ ਦੇ ਵਿੱਚ ਆਪਾਂ ਕ੍ਰਿਸਟਲ ਔਸਲੇਟਰ ਨੂੰ ਯੂਜ਼ ਕੀਤਾ, ਬਟ ਦੇ ਵਿਲ ਆਲਸੋ ਪ੍ਰੋਡਿਊਸਡ ਅ ਵੈਰੀ ਗੁੱਡ ਮੋਡੂਲੇਸ਼ਨ। ਇਸ ਦੇ ਵਿੱਚ ਕੀ ਕੀਤਾ ਸੀ, ਜੋ ਆਪਣੇ ਕੋਲ ਮੋਡੂਲੇਟਿੰਗ ਸਿਗਨਲ ਹੈ ਉਹ ਆਪਾਂ ਰਿਐਕਟੈਂਸ ਮੋਡੂਲੇਟਰ ਨੂੰ ਦਿੱਤਾ। ਰਿਐਕਟੈਂਸ ਮੋਡੂਲੇਟਰ ਦਾ ਬੇਸਿਕ ਕੰਮ ਹੈ ਉਹਨੇ ਕਪੈਸਿਟੈਂਸ ਨੂੰ ਵੇਰੀ ਕਰਾਉਣਾ ਹੈ, and that capacitance varying capacitance is applied to the master oscillator। ਇਸ ਦੇ ਵਿੱਚ ਜੋ ਵੇਰੀਏਸ਼ਨ ਜਾਂ ਚੈਕਿੰਗ ਹੁੰਦੀ ਹੈ ਵੇਰੀਏਸ਼ਨ ਉਹ ਬਹੁਤ ਹੀ ਫਾਸਟ ਹੁੰਦੀ ਹੈ, ਦੈਟ ਇਜ਼ ਇਨ ਮਿਲੀ ਸੈਕਿੰਡਸ ਇਟ ਹੈਪਨਸ। ਤੇ ਇੱਥੇ ਜੋ ਵੇਰੀਏਸ਼ਨ ਹੋਣ ਤੋਂ ਬਾਅਦ ਜੋ ਵੇਰੀਏਟਡ ਫ੍ਰੀਕੁਐਂਸੀ ਹੈ ਦੈਟ ਇਜ਼ ਗਿਵਨ ਟੂ ਦ ਬਫਰ, ਐਂਡ ਦੈਟ ਇਜ਼ ਟੂ ਦ ਲਿਮਿਟਰ, ਤਾਂ ਕਿ ਉਸਦੀ ਇੱਕ ਵੋਲਟੇਜ ਇੱਕ ਪਰਟੀਕੂਲਰ ਰੇਂਜ ਦੇ ਵਿੱਚ ਰਹੇ, and from that limiter the output is given to the class C power amplifier so that power amplify ਉਸਦੀ ਹੋ ਸਕੇ। ਫਿਰ ਉਸ ਤੋਂ ਬਾਅਦ ਆਪਾਂ ਉਸਨੂੰ ਟਰਾਂਸਮਿਟਿੰਗ ਐਂਟੀਨਾ ਤੇ ਟਰਾਂਸਮਿਟ ਕਰ ਦਿੰਦੇ ਹਾਂ। ਤੇ ਜਦੋਂ ਆਪਾਂ ਇਸ ਲਿਮਿਟਰ ਦੇ ਵਿੱਚ ਆਪਣਾ ਸਿਗਨਲ ਟਰਾਂਸਮਿਟ ਕਰਦੇ ਹਾਂ FM ਦਾ, ਉਸਦਾ ਸਮੋਲ ਪੋਰਸ਼ਨ ਆਫ ਦਾ ਸਿਗਨਲ ਇਜ਼ ਟਰਾਂਸਫਰ ਟੂ ਦਿਸ ਮਿਕਸਰ। ਹੁਣ ਇਸ ਮਿਕਸਰ ਦੇ ਵਿੱਚ ਆਪਣੇ ਕੋਲ ਇੱਕ ਕ੍ਰਿਸਟਲ ਔਸਲੇਟਰ ਇੱਕ ਫ੍ਰੀਕੁਐਂਸੀ ਪ੍ਰੋਡਿਊਸ ਕਰ ਰਿਹਾ, ਤੇ ਇਹਦੀ ਜਿਹੜੀ ਚੇਂਜ ਫ੍ਰੀਕੁਐਂਸੀ ਸੀ ਉਹ ਵੀ ਆ ਜਾਏਗੀ, ਤੇ ਜਿਹੜਾ ਮਿਕਸਰ ਹੈ ਉਹ that will produce the combined sum of your F0 and FC। ਜਾਂ FC ਪ੍ਰੋਡਿਊਸ ਹੋਏਗੀ, ਜਾਂ F0 ਪ੍ਰੋਡਿਊਸ ਹੋਏਗਾ, ਜਾਂ FS ਮਾਈਨਸ F0 ਪ੍ਰੋਡਿਊਸ ਹੋਏਗਾ, ਜਾਂ FS ਪਲੱਸ F0। ਹੁਣ ਮੇਰੀ ਰਿਕੁਆਇਰਮੈਂਟ ਸਿਰਫ ਚੇਂਜ ਨੋਟ ਕਰਨ ਦੀ ਸੀ, ਦੈਟਸ ਵਾਈ ਅਦਰ ਫ੍ਰੀਕੁਐਂਸੀਜ਼ ਜਿਹੜੀਆਂ ਪ੍ਰੋਡਿਊਸ ਹੋ ਰਹੀਆਂ ਉਹ ਮੈਂ ਰੋਕਤੀਆਂ। ਓਨਲੀ FS ਮਾਈਨਸ F0 ਵਿੱਚ the frequency band is accepted by me, and
that frequency band is applied to your IF amplifier, that is intermediate amplifier ਨੂੰ ਦਿੱਤਾ, ਤੇ from that intermediate amplifier your signal is made to transfer to the phase discriminator. ਫੇਜ਼ ਡਿਸਕ੍ਰਿਮੀਨੇਟਰ ਨੇ ਕੀ ਕਰਨਾ ਹੈ ਕਿ ਜਿੰਨੀ ਫ੍ਰੀਕੁਐਂਸੀ ਚੇਂਜ ਹੈ ਉਸਦੇ ਕੋਰਸਪੋਂਡਿੰਗਲੀ ਉਹ ਫੇਜ਼ ਚੇਂਜ ਨੋਟ ਕਰੇਗਾ, ਐਂਡ that phase changed is converted to your voltage, ਉਹਨੂੰ ਆਪਾਂ DC voltage ਦੇ ਵਿੱਚ ਕਨਵਰਟ ਕਰ ਦਾਂਗੇ, and that changed voltage is provided to the reactance modulator. मतलब जिन्नी फ्रीक्वेंसी चेंज हुई दैट इज अप्लाइड टू द फेज डिस्क्रिमिनेटर, उन्हें फेज चेंज देख लिया, उसके कॉरस्पॉन्डिंगली जो फेज चेंज है दैट इज अप्लाइड टू योर डीसी करेक्टिंग वोल्टेज, दैट इज ਉਹਨੂੰ ਆਪਾਂ ਡੀਸੀ ਵੋਲਟੇਜ ਦੇ ਵਿੱਚ ਕਨਵਰਟ ਕਰ ਲਿਆ, ਐਂਡ ਦੈਟ ਵੋਲਟੇਜ ਇਜ਼ ਅਪਲਾਈਡ ਟੂ योर ਰਿਐਕਟੈਂਸ ਮੋਡੂਲੇਟਰ। ਤੇ ਜੋ ਉਹ ਰਿਐਕਟੈਂਸ ਮੋਡੂਲੇਟਰ ਦੇ ਵਿੱਚ ਵੇਰੀਏਸ਼ਨ ਹੈ ਦੈਟ ਵੇਰੀਏਸ਼ਨ ਇਜ਼ ਨਾਓ ਉਸਦੇ ਕੌਰਸਪੋਂਡਿੰਗਲੀ ਹੁਣ ਦੁਬਾਰਾ ਕਪੈਸਿਟੈਂਸ ਚੇਂਜ ਹੋ ਜਾਏਗੀ, ਤੇ ਕਪੈਸਿਟੈਂਸ ਚੇਂਜ ਹੋਣ ਦੇ ਨਾਲ ਦੁਬਾਰਾ LC ਮਤਲਬ ਯੋਰ ਮਾਸਟਰ ਆਸੀਲੇਟਰ ਦੇ ਵਿੱਚ ਚੇਂਜਸ ਆਉਣਗੀਆਂ, ਐਂਡ ਦੈਨ ਸਟੋਰਡ ਇਨ ਬਫਰ ਲਿਮਿਟਰ, ਤੇ ਜੋ ਚੇਂਜ ਹੈ ਉਹ ਦੁਬਾਰਾ ਮਿਕਸਰ ਕੋਲ ਆ ਜਾਏਗੀ, ਫਿਰ ਦੁਬਾਰਾ ਫੇਸ ਚੇਂਜ ਆਪਾਂ ਨੋਟ ਕਰ ਸਕਦੇ ਹਾਂ, ਮਤਲਬ ਜੋ ਫੇਸ ਚੇਂਜ ਹੈ ਵਿਦ ਟਾਈਮ ਟੂ ਟਾਈਮ ਆਪਾਂ ਨੋਟ ਕਰ ਰਹੇ ਹਾਂ। ਨੈਕਸਟ ਇਜ਼ ਯੋਰ, ਇਹ ਸਾਰੇ ਜਿਹੜੇ ਮੈਥਡ ਸੀ ਇਹ ਸਾਰੇ ਡਾਇਰੈਕਟ ਮੈਥਡ ਸੀ ਕਿ ਆਪਾਂ ਕਪੈਸਿਟੈਂਸ ਨੂੰ ਵੇਰੀ ਕਰਦੇ ਸੀ ਆਫ ਯੋਰ ਟੈਂਕ ਕਪੈਸਿਟੈਂਸ ਵੇਰੀ ਕਰਵਾਉਂਦੇ ਸੀ, ਤਾਂ ਕਪੈਸਿਟੈਂਸ ਵੇਰੀਏਸ਼ਨ ਦੇ ਨਾਲ ਟੈਂਕ ਸਰਕਿਟ ਦੇ ਵਿੱਚ ਫ੍ਰੀਕੁਐਂਸੀ ਚੇਂਜ ਹੋ ਜਾਂਦੀ ਸੀ, ਐਂਡ that change in frequency is applied at the output. Now another is your indirect method. ਇਨਡਾਇਰੈਕਟ ਮੈਥਡ ਦੇ ਕੇਸ ਵਿੱਚ ਕੀ ਕਰਦੇ ਹਾਂ ਆਪਾਂ ਫੇਸ ਚੇਂਜ ਕਰਵਾਉਂਦੇ ਹਾਂ ਨਾ ਕਿ ਫ੍ਰੀਕੁਐਂਸੀ, ਤੇ ਜਿੰਨਾ ਫੇਸ ਚੇਂਜ ਹੋਏਗਾ ਉਸਦੇ ਕੋਰਸਪੋਂਡਿੰਗਲੀ ਆਪਣੇ ਕੋਲ ਫ੍ਰੀਕੁਐਂਸੀ ਵੀ ਚੇਂਜ ਹੋਏਗੀ, ਐਂਡ ਦੈਟ ਫ੍ਰੀਕੁਐਂਸੀ ਇਜ਼ ਨੋਟਡ। ਬਟ ਸਭ ਤੋਂ ਵੱਡੀ ਪ੍ਰੋਬਲਮ ਫੇਜ਼ ਮੋਡੂਲੇਟਰ ਦੀ ਇਹ ਹੈ ਕਿ ਉਹ ਮੋਡੂਲੇਟਿੰਗ ਵੋਲਟੇਜ ਨੂੰ ਵੀ ਚੇਂਜ ਕਰਦਾ, ਤੇ ਆਪਾਂ ਵੀ ਆਰ ਓਨਲੀ ਕੰਸਰਨਡ ਅਬਾਊਟ ਦ ਮੋਡੂਲੇਟਿੰਗ ਫ੍ਰੀਕੁਐਂਸੀ, ਬਟ ਜੋ ਫ੍ਰੀਕੁਐਂਸੀ ਡੈਵੀਏਸ਼ਨ ਹੈ ਦੈਟ ਇਜ਼ ਪ੍ਰਪੋਰਸ਼ਨਲ ਟੂ ਦ ਮੋਡੂਲੇਟਿੰਗ ਵੋਲਟੇਜ। ਸੋ ਇਸ ਚੀਜ਼ ਨੂੰ ਖਤਮ ਕਰਨ ਲਈ ਆਪਾਂ ਕੀ ਲਗਾ ਦਿੰਦੇ ਹਾਂ, ਇੱਕ ਲੋ ਪਾਸ RC ਫਿਲਟਰ ਲਗਾ ਦਿੰਦੇ ਹਾਂ ਬਿਫੋਰ ਯੋਰ ਫੇਜ਼ ਮੋਡੂਲੇਟਰ। ਫੇਜ਼ ਮੋਡੂਲੇਸ਼ਨ ਕਰਨ ਤੋਂ ਪਹਿਲਾਂ ਆਪਾਂ ਇੱਕ ਲੋ ਪਾਸ ਫਿਲਟਰ ਲਗਾ ਦਿੰਦੇ ਹਾਂ, ਐਂਡ ਇਸ ਦੇ ਨਾਲ ਕੀ ਹੋਏਗਾ, ਜੋ ਹਾਇਰ ਫ੍ਰੀਕੁਐਂਸੀ ਐਂਪਲੀਟਿਊਡ ਸੀ ਜਿਨ੍ਹਾਂ ਨੇ ਮੇਨ ਵੇਰੀਏਸ਼ਨ ਕਰਨੀ ਸੀ ਉਹ ਡੰਪ ਆਊਟ ਹੋ ਜਾਣਗੇ, ਐਂਡ your main जो limited signal see that will be provided at the output. Now see, to correct this problem the modulating signal is passed through a low pass RC filter which is also known as your integrator. Due to this high frequency modulating signals are attenuated or रुक जाएंगे, but there is no change in the amplitude of the low frequency modulating signal, the low modulating signal easily pass होंगे, and correspondingly the phase is changed with respect to that low modulating voltage signals. इसदे च की हुंदा है, ਇਹ ਦੇਖੋ ਇਸਦਾ ਆਪਾਂ ਬਲੌਕ ਡਾਇਗਰਾਮ ਅਗਰ ਆਪਾਂ ਸਟੱਡੀ ਕਰੀਏ ਤਾਂ ਇੱਥੋਂ ਆਪਾਂ ਕ੍ਰਿਸਟਲ ਆਸੀਲੇਟਰ ਨੂੰ ਆਪਣੇ ਕੋਲ ਸਿਗਨਲ ਜਨਰੇਟ ਹੋ ਰਿਹਾ ਦੈਟ ਇਜ਼ ਪ੍ਰੋਵਾਈਡਡ ਟੂ ਦ ਬਫਰ। ਇਹ ਕੰਬਾਈਨਿੰਗ ਨੈਟਵਰਕਸ ਦੇਣ ਤੋਂ ਪਹਿਲਾਂ ਇੱਕ 90 ਡਿਗਰੀ ਫੇਸ ਸ਼ਿਫਟ ਆਪਣੀ ਕ੍ਰਿਸਟਲ ਫ੍ਰੀਕੁਐਂਸੀ ਦੇ ਵਿੱਚ ਕਰਦੇ ਹਾਂ ਕੈਰੀਅਰ ਦੇ ਵਿੱਚ, ਐਂਡ ਦੈਟ ਇਜ਼ ਪ੍ਰੋਵਾਈਡਡ ਟੂ ਦ ਬੈਲੈਂਸ ਮੋਡੂਲੇਟਰ, ਐਂਡ ਦ ਬੈਲੈਂਸ ਮੋਡੂਲੇਟਰ ਵਿਲ ਪ੍ਰੋਡਿਊਸ 2 bands which is provided to the combining network. ਨਾਓ ਇਸ ਨੂੰ ਆਪਾਂ ਗ੍ਰਾਫਿਕਲੀ ਪਹਿਲਾਂ ਦੇਖਦੇ ਹਾਂ, ਫਿਰ ਇਹਨੂੰ ਬਲੌਕ ਡਾਇਗਰਾਮ ਨੂੰ ਸਟੱਡੀ ਕਰਾਂਗੇ। ਇਸਦੇ ਦੇਖੋ ਸਭ ਤੋਂ ਪਹਿਲਾਂ ਮੈਂ ਕੀ ਕੀਤਾ, ਇੱਕ ਜਸਟ ਅਨਮੋਡੂਲੇਟਡ ਕੈਰੀਅਰ ਲੈ ਲਿਆ ਜਿਸ ਵਿੱਚ ਮੈਂ ਕੋਈ 90 ਡਿਗਰੀ ਫੇਸ ਸ਼ਿਫਟ ਨਹੀਂ ਕੀਤਾ, ਤੇ ਇੱਕ ਮੈਂ ਕੈਰੀਅਰ ਲੈ ਲਿਆ ਜਿਹੜਾ 90 ਡਿਗਰੀ ਫੇਸ ਸ਼ਿਫਟ ਸੀ। ਹੁਣ ਜਿਹੜਾ ਇਹ 90 ਡਿਗਰੀ ਫੇਸ ਸ਼ਿਫਟ ਹੈ ਇਸ ਕੈਰੀਅਰ ਨੂੰ ਜਦੋਂ ਮੈਂ ਬੈਲੈਂਸ ਮੋਡੂਲੇਟਰ ਦੇ ਵਿੱਚੋਂ ਪਾਸ ਕਰੂੰਗਾ ਤਾਂ ਮੇਰੇ ਕੋਲ 2 ਬੈਂਡਸ ਪ੍ਰੋਡਿਊਸ ਹੋਣਗੇ, one is your upper band and another is your lower band. That is the property of a balanced modulator. ਅਗਰ ਉਸਦੇ ਚੋਂ ਆਪਾਂ ਕੋਈ ਕੈਰੀਅਰ ਸਿਗਨਲ ਤੇ ਮੋਡੂਲੇਟਿੰਗ ਸਿਗਨਲ ਨੂੰ ਪਾਸ ਕਰਦੇ ਹਾਂ ਤਾਂ ਉਹ ਆਪਣੇ ਕੋਲ 2 ਬੈਂਡਸ ਪ੍ਰੋਡਿਊਸ ਕਰਦਾ ਹੈ, one is your upper side band and another is your lower side band. ਤੇ ਜਦੋਂ ਆਪਾਂ 90 ਡਿਗਰੀ ਆਊਟ ਆਫ ਸ਼ਿਫਟ ਕੈਰੀਅਰ ਦਿੰਦੇ ਹਾਂ ਤਾਂ ਉਸਦੇ ਨਾਲ ਕੀ ਹੁੰਦਾ ਕਿ ਆਪਣਾ ਜਿਹੜਾ ਕੈਰੀਅਰ ਹੈ ਸਪਰੈਸ ਹੋ ਜਾਂਦਾ ਹੈ, ਤਾਂ ਤੁਹਾਡੇ ਕੋਲ ਸਿਰਫ 2 ਬੈਂਡਸ ਅਵੇਲੇਬਲ ਹੈ, one is your upper side band and another is your lower side band. ਤੇ ਇਹ ਜਿਹੜੀ ਰੇ ਹੈ that becomes a resultant of 2. ਨਾਓ ਜਿਹੜਾ ਇਹ ਰਿਜ਼ਲਟੈਂਟ ਹੈ ਉਹ ਤੇ ਇੱਕ ਅਨਮੋਡੂਲੇਟਡ ਕੈਰੀਅਰ ਵੇਵ ਜਦੋਂ ਆਪਾਂ ਇਸ ਦੇ ਅਕੋਰਡਿੰਗਲੀ ਇਸ ਦੇ ਵਿੱਚ ਫੇਸ ਚੇਂਜ ਆਏਗੀ। ਹੁਣ ਜੇ ਆਪਣੇ ਕੋਲ ਮੋਡੂਲੇਟਿੰਗ ਸਿਗਨਲ ਜ਼ਿਆਦਾ ਹੈ ਤਾਂ ਉਸਦੇ ਕੋਰਸਪੋਂਡਿੰਗਲੀ ਆਪਣੇ ਕੋਲ USB ਤੇ LSB ਵੀ ਜ਼ਿਆਦਾ ਹੋਣਗੇ, ਜੇ LSB ਜ਼ਿਆਦਾ ਹੋਣਗੇ ਆਪਣੇ ਕੋਲ ਰਿਜ਼ਲਟੈਂਟ ਜ਼ਿਆਦਾ ਹੋਏਗਾ, ਜੇ ਰਿਜ਼ਲਟੈਂਟ ਜ਼ਿਆਦਾ ਹੋ ਜਾਏਗਾ
ਤਾਂ ਜਿਹੜਾ ਫੇਜ਼ ਇਹ ਜਿਹੜਾ ਫਾਈ ਹੈ ਉਹ ਇਨਕਰੀਜ਼ ਕਰ ਜਾਏਗਾ। ਹੁਣ ਇਸ ਕੇਸ ਦੇ ਵਿੱਚ ਲੋ ਮੋਡੂਲੇਟਿੰਗ ਸਿਗਨਲ ਸੀਗਾ, ਲੋਅਰ USB ਤੇ ਲੋਅਰ LSB ਸੀਗੇ, ਤਾਂ ਜੋ ਦਾ ਰਿਜ਼ਲਟੈਂਟ ਆਇਆ ਦੈਟ ਇਜ਼ ਉਹ ਸਮਾਲ ਸੀ, ਤਾਂ ਉਸਦੇ ਕੋਰਸਪੋਂਡਿੰਗ ਜੋ ਫਾਈ ਐਂਗਲ ਹੈ ਉਹ ਸਮਾਲ ਸੀ। ਪਰ ਜਿਵੇਂ ਜਿਵੇਂ ਆਪਾਂ ਆਪਣੇ ਕੋਲ ਰਿਜ਼ਲਟੈਂਟ ਇਨਕਰੀਜ਼ ਕਰੇਗਾ ਦੈਟ ਮੀਨਸ ਮੋਡੂਲੇਟਿੰਗ ਸਿਗਨਲ ਦਾ ਅਪਰ ਸਾਈਡ ਬੈਂਡ ਐਂਡ ਲੋਅਰ ਸਾਈਡ ਬੈਂਡ ਚੇਂਜ ਹੋਏਗਾ, ਤਾਂ ਉਸਦੇ ਕੋਰਸਪੋਂਡਿੰਗਲੀ ਐਂਗਲ ਚੇਂਜ ਹੋਏਗਾ। ਤੇ ਇਹ ਜਿਵੇਂ ਜਿਵੇਂ ਫੇਸ ਚੇਂਜ ਹੋਏਗਾ ਕੋਰਸਪੋਂਡਿੰਗਲੀ ਦ ਫ੍ਰੀਕੁਐਂਸੀਜ਼ ਚੇਂਜ, ਦੈਟ ਇਜ਼ ਯੋਰ ਫ੍ਰੀਕੁਐਂਸੀ ਮੋਡੂਲੇਟਰ। ਹੁਣ ਇਸੇ ਪ੍ਰਿੰਸੀਪਲ ਨੂੰ ਅਗਰ ਆਪਾਂ ਬਲੌਕ ਡਾਇਗਰਾਮ ਦੀ ਫਾਰਮ ਦੇ ਵਿੱਚ ਦੇਖਦੇ ਹਾਂ, then it becomes ਜੋ ਆਪਾਂ ਕੈਰੀਅਰ ਦਿੱਤਾ ਸੀ that is produced as your crystal oscillator ਨੇ ਕੈਰੀਅਰ ਪ੍ਰੋਡਿਊਸ ਕੀਤਾ, ਤੇ ਇੱਕ ਤਾਂ ਡਾਇਰੈਕਟਲੀ ਆਪਾਂ ਕੰਬਾਈਨਿੰਗ ਨੈਟਵਰਕ ਨੂੰ ਦੇ ਰਹੇ ਹਾਂ, ਦੂਸਰੇ ਪਾਸੇ ਆਪਾਂ ਨੂੰ 90 ਡਿਗਰੀ ਆਊਟ ਆਫ ਫੇਸ ਸ਼ਿਫਟ ਕਰਕੇ ਬੈਲੈਂਸ ਮੋਡੂਲੇਟਰ ਨੂੰ ਦਿੱਤਾ ਸੀ। ਬੈਲੈਂਸ ਮੋਡੂਲੇਟਰ ਨੂੰ ਆਪਾਂ ਇੱਕ ਮੋਡੂਲੇਟਿੰਗ ਸਿਗਨਲ ਵੀ ਦੇ ਰਹੇ ਹਾਂ ਪਲੱਸ 90 ਡਿਗਰੀ ਆਊਟ ਆਫ ਫੇਸ ਦੇ ਰਹੇ ਹਾਂ, ਤਾਂ ਉਹ ਦੋ ਸਾਈਡ ਬੈਂਡਸ ਪ੍ਰੋਡਿਊਸ ਕਰੇਗਾ, ਵਨ ਇਜ਼ ਯੋਰ ਅਪਰ ਸਾਈਡ ਬੈਂਡ, ਅਨਦਰ ਇਜ਼ ਯੋਰ ਲੋਅਰ ਸਾਈਡ ਬੈਂਡ। ਤੇ ਉਹ ਲੋਅਰ ਸਾਈਡ ਬੈਂਡ ਤੇ ਅਪਰ ਸਾਈਡ ਬੈਂਡ ਜਦੋਂ ਓਰੀਜਨਲ ਕੈਰੀਅਰ ਦੇ ਵਿੱਚ ਮਿਕਸ ਹੋਣਗੇ ਪਲੱਸ 90 ਡਿਗਰੀ ਫੇਸ ਸ਼ਿਫਟ ਜੋ ਕੈਰੀਅਰ ਹੈ ਉਹ ਵੀ ਐਡਿਟ ਅਪ ਹੋਏਗਾ, ਤਾਂ ਦੋਨੋਂ ਕੈਰੀਅਰ ਕੈਂਸਲ ਹੋ ਜਾਣਗੇ, ਆਪਣੇ ਕੋਲ ਸਿਰਫ ਲੋਅਰ ਸਾਈਡ ਬੈਂਡ ਤੇ ਅਪਰ ਸਾਈਡ ਬੈਂਡ ਬਚ ਜਾਏਗਾ। ਤੇ ਉਸ ਨੂੰ ਆਪਾਂ ਉਸਦੇ ਕੋਰਸਪੋਂਡਿੰਗਲੀ ਆਪਣੇ ਕੋਲ ਜਿਹੜੀ ਫ੍ਰੀਕੁਐਂਸੀ ਉਹ ਚੇਂਜ ਆਏਗੀ, ਐਂਡ that frequency change is applied to group of multipliers। ਜੋ ਬਹੁਤ ਹੀ ਲੋਅਰ ਫ੍ਰੀਕੁਐਂਸੀ ਚੇਂਜਸ ਹੁੰਦੀਆਂ ਤਾਂ ਆਪਾਂ ਉਹਨੂੰ ਗਰੁੱਪ ਆਫ ਮਲਟੀਪਲਾਇਰਸ ਹੁੰਦੇ ਨੇ ਉਹਨੂੰ ਮਲਟੀਪਲਾਈ ਕਰਦੇ ਰਹਿੰਦੇ ਹਾਂ ਫ੍ਰੀਕੁਐਂਸੀ ਨੂੰ, and then it is passed to the mixer, from mixer again the group of multipliers are available ਜਿਹੜਾ ਆਪਣੇ ਕੋਲ ਫ੍ਰੀਕੁਐਂਸੀ ਨੂੰ ਦੁਬਾਰਾ ਮਲਟੀਪਲਾਈ ਕਰਨਗੇ, ਤੇ ਉਹ ਫ੍ਰੀਕੁਐਂਸੀ ਨੂੰ ਆਪਾਂ ਪਾਵਰ ਐਂਪਲੀਫਾਈ ਕਰਾਂਗੇ so that it can be easily transmitted। after the power amplification of that the signal is transmitted from this transmitting antenna। ਇਹ ਜਿਹੜਾ ਪ੍ਰੋਸੈਸ ਹੈ that becomes an indirect method ਕਿ ਇਸ ਦੇ ਵਿੱਚ ਆਪਾਂ ਸਿਰਫ ਫੇਸ ਚੇਂਜ ਕੀਤਾ, ਐਂਡ ਫੇਸ ਚੇਂਜ ਕਰਨ ਦੇ ਨਾਲ ਆਪਣੇ ਕੋਲ ਫ੍ਰੀਕੁਐਂਸੀ ਚੇਂਜ ਹੋ ਗਈ। ਐਂਡ ਅਗਰ ਆਪਾਂ ਇਸੇ ਨੂੰ ਸਿੰਪਲੀ ਦੇਖੀਏ ਤਾਂ ਦੇਖੋ ਇਹਦੇ ਵਿੱਚ ਬਫਰ ਹੈ, ਬਫਰ ਤੋਂ ਕੰਬਾਈਨਿੰਗ ਨੈਟਵਰਕ ਵਿੱਚ ਜਾ ਰਹੇ ਸਿਰਫ 90 ਡਿਗਰੀ ਆਊਟ ਆਫ ਫੇਸ ਸ਼ਿਫਟ ਸੀ, ਦਿਸ ਇਜ਼ ਦ ਮੋਡੂਲੇਟਿੰਗ ਸਿਗਨਲ। ਜੋ ਦੋਨੋਂ 90 ਡਿਗਰੀ ਆਊਟ ਆਫ ਫੇਸ ਸ਼ਿਫਟ ਕੰਬਾਈਨ ਕਰਨਗੇ, ਓਨਲੀ ਸਾਈਡ ਬੈਂਡਸ ਐਟ 90 ਡਿਗਰੀ ਵਿਲ ਵਿਦ ਕੈਰੀਅਰ, ਓਨਲੀ ਸਾਈਡ ਬੈਂਡਸ ਐਟ 90 ਡਿਗਰੀ ਵਿਦ ਕੈਰੀਅਰ, ਤੇ ਇੱਥੇ ਸਿੰਪਲ ਕੈਰੀਅਰ ਹੈ, ਉਹ ਦੋਨੋਂ ਕੈਰੀਅਰ ਆਪਸ ਕੈਂਸਲ ਆਊਟ ਹੋ ਜਾਣਗੇ, ਦੈਟ ਮੀਨਸ ਯੋਰ ਕੈਰੀਅਰ ਇਜ਼ suppressed and only upper side band and lower side band will be come as an output from your this combining network। ਸਿਰਫ ਤੁਹਾਡੇ ਕੋਲ upper side band ਤੇ lower side band ਹੀ as an output ਆਣਗੇ। now ਤੁਹਾਡੇ ਕੋਲ FM produce ਕਰਨ ਦੇ ਹੋਰ ਵੀ ਤਰੀਕੇ हैं, that is your voltage controlled oscillator। ਵੋਲਟੇਜ ਕੰਟਰੋਲ ਆਸੀਲੇਟਰ ਦੇ ਵਿੱਚ ਆਪਾਂ ਕੀ ਕਰਦੇ ਸੀ, ਆਪਾਂ ਵੋਲਟੇਜ ਨੂੰ ਕੰਟਰੋਲ ਕਰਨਾ ਹੁੰਦਾ ਸੀ ਕਿ ਜੋ ਆਪਣੇ ਕੋਲ ਫੇਸ ਚੇਂਜ ਆਉਂਦਾ ਸੀ, ਇੱਥੋਂ ਆਪਣੇ ਕੋਲ ਜੋ ਓਰੀਜਨਲ ਸਿਗਨਲ ਸੀ ਮੋਡੂਲੇਟਿੰਗ ਸਿਗਨਲ ਚੋਂ ਜੋ ਫੇਸ ਚੇਂਜ ਆਏਗਾ, that phase change is passed to this low pass filter। ਉਸ ਫੇਸ ਚੇਂਜ ਨੂੰ ਆਪਾਂ ਲੋ ਪਾਸ ਫਿਲਟਰ ਦੇ ਵਿੱਚੋਂ ਪਾਸ ਕਰਦੇ ਸੀ, ਐਂਡ ਕੋਰਸਪੋਂਡਿੰਗਲੀ ਤੁਹਾਡੇ ਕੋਲ ਮੋਡੂਲੇਟਿੰਗ ਸਿਗਨਲ ਵੇਰੀ ਕਰਦਾ। ਬਟ ਅਗਰ ਤੁਸੀਂ ਇਸ ਨੂੰ ਐਜ਼ ਐਨ FM ਮੋਡੂਲੇਟਰ ਵਰਕ ਕਰਵਾਉਣਾ ਹੈ ਤਾਂ ਆਪਾਂ ਇਹਨੂੰ ਲੋ ਪਾਸ ਫਿਲਟਰ ਦੇ ਵਿੱਚੋਂ ਨਹੀਂ ਪਾਸ ਕਰਾਂਗੇ, ਐਂਡ the change in frequency is directly applied at the output। ਜੋ ਫੇਸ ਚੇਂਜ ਆਏਗਾ VCO ਦੇ ਕੇਸ ਵਿੱਚ ਕੀ ਹੁੰਦਾ ਸੀ, ਜੋ ਆਪਣੇ ਕੋਲ ਵੋਲਟੇਜ ਚੇਂਜ ਕੰਟਰੋਲ ਕਰਨ ਵਾਸਤੇ ਜੋ ਇੱਥੇ VCO ਤੋਂ ਆਊਟਪੁੱਟ ਸੀ ਉਹਨੂੰ ਆਪਾਂ ਉਹਦਾ ਫੇਸ ਡਿਟੈਕਟ ਕਰਦੇ ਸੀ, ਤੇ ਫੇਸ ਡਿਟੈਕਟ ਕਰਨ ਤੋਂ ਬਾਅਦ ਉਹਨੂੰ ਲੋ ਪਾਸ ਫਿਲਟਰ 'ਚੋਂ ਪਾਸ ਕਰਦੇ ਸੀ, ਕੋਰਸਪੋਂਡਿੰਗ ਦ ਚੇਂਜ ਇਜ਼ ਡਨ ਐਟ ਦਾ ਮੋਡੂਲੇਟਿੰਗ ਸਿਗਨਲ, ਤੇ ਆਪਣਾ ਜਿਹੜਾ ਸਿਗਨਲ ਸੀ ਉਸਦੀ ਵੋਲਟੇਜ ਕੰਟਰੋਲ ਰਹਿੰਦੀ ਸੀ। ਬਟ ਅਗਰ ਆਪਾਂ ਸਿਰਫ ਉਸ ਤੋਂ ਵੋਲਟੇਜ ਕੰਟਰੋਲ ਨਹੀਂ ਕਰਾਣੀ ਐਂਡ ਆਪਾਂ ਚਾਹੁੰਦੇ ਹਾਂ ਕਿ ਉਹ ਐਜ਼ ਅ ਫ੍ਰੀਕੁਐਂਸੀ ਮੋਡੂਲੇਟਰ ਦੀ ਤਰ੍ਹਾਂ ਕੰਮ ਕਰੇ, ਤਾਂ ਆਪਾਂ ਉਹਨੂੰ ਲੋ ਪਾਸ ਸਿਗਨਲ 'ਚੋਂ ਨਹੀਂ ਪਾਸ ਕਰਾਂਗੇ, ਐਂਡ ਦ ਆਊਟਪੁੱਟ ਇਜ਼ ਗਿਵਨ ਐਟ ਦ ਮੋਡੂਲੇਟਿੰਗ ਸਿਗਨਲ ਐਂਡ ਦ ਕੋਰਸਪੋਂਡਿੰਗ ਦ ਵੇਰੀਏਸ਼ਨ will occur। That means VCO can also be worked as your frequency modulator। now अपने को एक पूरा डायग्राम है, दिस इज योर FM ट्रांसमीटर यूजिंग रिएक्टेंस मॉडुलेटर। मतलब किमें अपना ट्रांसमिशन होंदी है, आप मॉडुलेटिंग सिग्नल अपने को AF वोल्टेज एम्पलीफाई करेगा, दैट मीन्स योर मॉडुलेटिंग सिग्नल इज फर्स्ट एम्पलीफाइड, देन आप उसकी प्री एम्फसिस करांगे। प्री एम्फसिस मैं ਤੁਹਾਨੂੰ ਤਾਂ ਹੀ ਕਿਹਾ क्यों करते हैं, सो दैट ਜਿਹੜੀ नॉइस एक्ट करे वो कंप्लीट बैंड ते करे, ना कि ओनली एट द पर्टिकुलर हायर फ्रीक्वेंसीज ते, ਤਾਂ ਸਾਰੀ ਫ੍ਰੀਕੁਐਂਸੀਜ਼ ਤੇ ਐਕਟ ਕਰੇ ਨੋਇਸ, ਤਾਂ ਕਰਕੇ ਆਪਾਂ ਨੂੰ ਪ੍ਰੀ ਐਂਪਲੀਫਾਈ ਕਰ ਦਿੰਦੇ ਹਾਂ। ਐਂਡ ਦੈਟ
high modulating signals are passed to this reactance tube. Reactance tube, that is passed to the oscillator. From oscillator, the signal is buffered amplified, then the frequency is doubled and tripled, and then this frequency is powered amplified, and then it is transmitted. Now, what we have studied in this lecture, that is, in FM frequency is modulated with respect to modulating signal. सब तो पहला ਜਿਹੜੀ frequency modulate करती है with respect to modulating signal. ਕਰਨ ਦੇ ਆਪਣੇ ਕੋਲ various methods हैं, that is direct method and indirect method. Direct methods उसे ਆਪਾਂ पढ़े हैं, that is Vector diode and your reactance tubes, and indirect which ਆਪਣੇ ਕੋਲ Armstrong method है. ਤੇ ਇੱਕ ਸਾਰੇ ਕਿਸ ਪ੍ਰਿੰਸੀਪਲ ਤੇ ਵਰਕ ਕਰਦੇ हैं ਕਿ ਅਗਰ ਆਪਾਂ ਇਨਪੁਟ, ਅਗਰ ਆਪਣੇ ਕੋਲ ਜੋ ਇਨਪੁਟ ਵੋਲਟੇਜ ਚੇਂਜ ਐਟ ਇਨਪੁਟ ਤੇ ਹੈ, the same the reactance will change at the output, and that reactance, that means capacitance will change, and the correspondingly the output is given uh, with us, and with the variation in capacitance the deviation is produced in tank circuit and the oscillations are produced.